ਅੱਲਾਹ ਦੀ ਬਰਕਤ, ਅੱਜ ਮੈਂ ਬਣਾਵਾਂਗੀ ਰਾਨੀ ਆਲੂ ਪਾਲਕ ਦੀ ਭੁਜੀਆ। ਰਾਨੀ ਆਲੂ ਪਾਲਕ ਦੀ ਭੁਜੀਆ ਬਣਾਉਣ ਵਾਸਤੇ ਸਾਨੂੰ ਅੱਧਾ ਪਾਓ ਪਾਲਕ ਚਾਹੀਦੀ ਹੈ, ਇਹਨੂੰ ਅਸੀਂ ਧੋ ਕੇ ਬੋਇਲ ਕਰ ਲਵਾਂਗੇ, ਅਤੇ ਦੋ ਆਲੂ ਚਾਹੀਦੇ ਨੇ। ਜੀ ਪਾਲਕ ਮੈਂ ਬੋਇਲ ਕਰ ਲਿੱਤੀ, ਆਲੂ ਕੱਟ ਲਿੱਤੇ ਨੇ, ਇੱਕ ਟਮਾਟਰ ਪਾਵਾਂਗੀ, ਇੱਕ ਪਿਆਜ਼ ਪਾਵਾਂਗੀ, ਤਿੰਨ ਹਰੀਆਂ ਮਿਰਚਾਂ ਪਾਵਾਂਗੀ, ਅੱਧੀ ਪਿਆਲੀ ਤੇਲ ਪਾਵਾਂਗੀ, ਇੱਕ ਚਮਚ ਅਦਰਕ ਲਸਣ ਦੀ ਪੇਸਟ ਕੇ ਮਸਾਲਿਆਂ 'ਚ ਸਿਰਫ ਪੀਸੀ ਮਿਰਚ ਪਾਵਾਂਗੀ, ਅੱਧਾ ਚਮਚ ਹਲਦੀ ਪਾਵਾਂਗੀ, ਅੱਧਾ ਚਮਚ ਨਮਕ ਪਾਵਾਂਗੀ, ਅੱਧਾ ਚਮਚ। ਚਲੋ ਫਿਰ ਬਣਾ ਲਈਏ। ਇਡਲੀ ਮੈਂ ਅੱਗ ਉੱਤੇ ਰੱਖਤੀ, ਹੁਣ ਮੈਂ ਪਾ ਦਾਂਗੀ ਤੇਲ, ਬਿਸਮਿਲਲਾ, ਅਤੇ ਹਰੀਆਂ ਮਿਰਚਾਂ ਪਾ ਦਾਂਗੀ। ਪਿਆਜ਼ ਥੋੜ੍ਹਾ ਗੁਲਾਬੀ ਹੋ ਗਿਆ, ਹੁਣ ਅਦਰਕ ਲਸਣ ਦੀ ਪੇਸਟ ਪਾ ਦਾਂਗੀ, ਅਦਰਕ ਲਸਣ ਦੀ ਖੁਸ਼ਬੂ ਆ ਗਈ, ਹੁਣ ਆਲੂ ਪਾ ਦਾਂਗੀ। ਜੀ ਆਲੂ ਫਰਾਈ ਹੋ ਗਏ ਨੇ, ਹੁਣ ਟਮਾਟਰ ਪਾ ਦਾਂਗੀ, ਬਿਸਮਿਲਲਾ, ਅਤੇ ਮਸਾਲੇ ਪਾ ਦਾਂਗੀ, ਛੋਟੀ ਪਿਆਲੀ ਪਾਣੀ ਪਾਵਾਂਗੀ ਆਲੂ ਗਲ ਜਾਣ। ਬੇਟਾ ਜੀ ਆਲੂ ਦੇ ਪਾਣੀ ਨੂੰ ਉਬਾਲ ਆ ਗਿਆ, ਹੁਣ ਮੈਂ 10 ਮਿੰਟ ਅਸੀਂ ਇਹਨੂੰ ਦਮ 'ਚ ਰੱਖ ਦਾਂਗੀ। ਬਿਸਮਿਲਲਾ, ਆਲੂਆਂ ਦਾ ਪਾਣੀ ਖੁਸ਼ਕ ਹੋ ਗਿਆ ਅਤੇ ਆਲੂ ਮਾਸ਼ਾਅੱਲਾ ਗਲ ਗਏ ਨੇ। ਮੈਂ ਉਬਲੀ ਹੋਈ ਪਾਲਕ ਪਾ ਦਾਂਗੀ, ਬਿਸਮਿਲਲਾ, ਪਾਲਕ ਵੀ ਆਲੂਆਂ ਦੇ ਨਾਲ ਭੁੱਜ ਗਈ ਹੈ, ਹੁਣ ਮੈਨੂੰ 10 ਮਿੰਟ ਅਸੀਂ ਦਮ 'ਚ ਲਾ ਦਾਂਗੀ। ਬਿਸਮਿਲਲਾ, ਰਾਨੀ ਆਲੂ ਪਾਲਕ ਦੀ ਭੁਜੀਆ ਸਾਡੀ ਤਿਆਰ ਹੋ ਗਈ ਮਾਸ਼ਾਅੱਲਾ, ਹੁਣ ਮੈਂ ਤੁਹਾਨੂੰ ਡਿਸ਼ ਆਊਟ ਕਰਕੇ ਦਿਖਾਉਂਦੀ। ਬੇਟਾ ਜੀ ਰਾਨੀ ਆਲੂ ਪਾਲਕ ਦੀ ਭੁਜੀਆ ਮੈਂ ਡਿਸ਼ ਆਊਟ ਕਰਤੀ, ਤੁਸੀਂ ਵੀ ਇਸ ਤਰ੍ਹਾਂ ਬਣਾਉਣਾ। ਦੁਆਵਾਂ 'ਚ ਯਾਦ ਰੱਖਣਾ, ਅੱਲਾ ਹਾਫਿਜ਼।